सब्सक्राइब करो चरदिकला टाइम टीवी नू ते लेटेस्ट अपडेट पाउन ले प्रेस करो बेल आइकन श्री वाहिगुरु साहिब जी सब हिंदन को गुरु की वार सो आर रहे ना पा अनुसार इम चित वत चित मह चव गत्ता परे ओ लोह पिंजर दुख अत्ता। वाहिगुरु जी का खालसा वाहिगुरु जी की फतेह। गरीब नवाज शहनशाह दातार अकाल पुरख परमेश्वर धन सतगुरु श्री गुरु ग्रंथ साहिब जी अकाल पुरख पिता परमेश्वर दी पावन गोद अंदर कलगीधर बाला प्रीतम माही सतगुरु मर्द अगंबड़े धन दातार श्री गुरु सतगुरु गुरु गोबिंद सिंह महाराज जी दे पावन प्रगट अस्थान तख्त श्री हरिमंदर जी श्री पटना साहिब दी पावन इलाही धरती ते गुरु गोद दा निग लै रहे गुरु सवारे खालसा जी आओ साहब ने सुभाग बख्शिया संध्या दे दीवाना दरम्यान लड़ीवार गुरगाथा धन गुरु तेग बहादुर महाराज जी दे पावन शहीदी दिहाड़े दे संबंध अंदर सरवण कर रहे हाँ। सो पिछलिया दीवाना विच सरवण कीता है दातार सतगुरु जी आनंदपुर साहिब दी उस पावन धरती तो चाले मारे ने पड़ा दर पड़ा मेरे साहिब जी दिल्ली दी उस पावन धरती ते पहुँचे ने समय समय ते सतगुरां दे नाल वार्तालाप हुई है कई प्रकार करके सतगुरां नू इस्लाम विच लियाउण दी कोशिश जिहड़ी सो कीती आखिर सतगुरां दे प्यारे बहुत अनिन सेवक भाई मती दास जिन्हां ने साहिब जी दे अदब विच आके कुछ रोह विच आके बोल कहे जो नरंगे दे पास पहुँचते ने ओ बोल ते हुक्म कीता है कि जे इस दे अंदर इतनी ही शक्ति जे इतना ही अहंकार विच है तो इसका शरीर जड़ा है ये दो फाड़ कर दिता जाए। सतगुरु गुरु तेग बहादुर महाराज जी दियां अखां दे सामे उस प्यारे सिख भाई मती दास की शहादत हुई गुरु के प्यारे सिखां दी शहादत हुई। सो अगां मेरे सतगुरु दातार धन गुरु तेग बहादुर महाराज जी दे नाल जो वार्तालाप हो रही है सो अज दे दीवाना विच आपां सरवण करांगे। आओ जितने जुड़ बैठे हो साहब अगे अरदास करो दातार जी मन बिरतियां सुरत इंद्रियां की एकाग्रता दियो प्रेम भावना प्रीत प्रतीत की दात दे के कुछ कहण की सुनन की समर्था दियो। जितने जुड़ बैठे हो आओ एक दफा उचारण करो अते आखो जी सतनाम श्री वाहेगुरु जी सब हिंदन को गुरु की वार। गरीब नवाज सतगुरु गुरु तेग बहादुर महाराज लोह पिंजरे दे अंदर कैद ने इधर गुरु के सिखां दी शहादत तो बाद आखिर औरंगे दे मन अंदर एक ख्याल आउंदा है कि सब हिंदन को गुरु के वार धन गुरु तेग बहादुर महाराज सारे हिंदुस्तान विच वसदे हर एक हिंदू दे वास्ते दरवाजा हन अते मैं जो अपना मनोरथ पूरा करना चाहुंदा हाँ सो मेरा मनोरथ पूरा नहीं हो रहा मैं जो सभना नू इस्लाम विच लियाउण दी जुगत अपना रहा सो नहीं पूरी हो रही मेरे सारे दरवाजे बंद हो चुके ने हुण गुरु तेग बहादुर ही ऐसा दरवाजा है जे खुल जाण ता मेरा मनोरथ जिहड़ा सो पूरा हो सकदा है। सो अर रहयो ना पा अनुसार पर दुखांत इस गल दा है कि वो मेरे अनुसार नहीं हो रहे मैं लख कोशिशां कर रहा लालच भी दे रहा सब यतन कर रहा पर वो मेरे अनुसार नहीं चल रहे हन। इम चित वत चित मह चव गत्ता इस तरह खोटी मत दा मालक औरंगा अपने मन अंदर इंज चितवनिया चितव रहा है पर ओ लोह पिंजर दुख अत्ता। गुरु तेग बहादुर महाराज लोह पिंजर दे विच मैं उन्हां नू पाया है अत दा दुख जिहड़ा है सो चल रहे हन पर फिर भी मैनू हैरानी हो रही है क्यों मेरे कहे हुए बोल जड़े हन क्यों नहीं मन रहे हन। पठो मुला ने अब बुझवावो अपने मन दे नाल सलाह कीती है मैं अपने मौलाने जड़े हन उन्हां नू सददा
ਤੇ ਗੁਰੂ ਤੇਗ ਬਹਾਦਰ ਮਹਾਰਾਜ ਕੋਲ ਭੇਜਣਾ ਕਰਦਾ ਹਾਂ। ਮਾਨੈ ਸਰਾ ਦੀਨ ਮੈਂ ਲਿਆਵੋ, ਤੇ ਹੋ ਸਕਦਾ ਉਹਨਾਂ ਦੇ ਕਹਿਣ ਤੇ ਉਹ ਸ਼ਰਾ ਇਸਲਾਮ ਨੂੰ ਮੰਨ ਲੈਣ, ਮੈਂ ਇਸ ਦੀਨ ਇਸ ਧਰਮ ਵਿੱਚ ਲੈ ਆਉਣਾ ਕਰਾਂਗਾ। ਨਾਹੇ ਤਾਂ ਕਰਾ ਮਾਤ ਦਿਖ ਰਾਵੈ, ਤਾਂ ਫਿਰ ਇਹ ਜ਼ਬਰਦਸਤੀ ਕਰਾਂਗਾ ਕਿ ਤੁਸੀਂ ਕਰਾ ਮਾਤ ਜਿਹੜੀ ਹੈ ਸੋ ਮੈਨੂੰ ਦਿਖਾਉਣੀ ਕਰੋ। ਜਿਸ ਬਲ ਤੇ ਜਗ ਗੁਰੂ ਕਹਾਵੈ, ਸ਼ਕਤੀ ਦੇ ਦੁਆਰਾ ਤੁਸੀਂ ਸੰਸਾਰ ਦੇ ਵਿੱਚ ਆਪਣੇ ਆਪ ਨੂੰ ਗੁਰੂ ਅਖਵਾ ਰਹੇ ਹੋ। ਜੇ ਹਟ ਕਰ ਹੋ ਨਾ ਮਾਨੋ ਇਹੋ। ਉਸੇ ਵਕਤ ਦੋ ਮੌਲਾਨੇ ਸੱਦੇ ਨੇ, ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਕੋਲ ਭੇਜੇ ਨੇ। ਜਾਂਦੇ ਸਾਰ ਉਹਨਾਂ ਨੇ ਔਰੰਗਜ਼ੇਬ ਦਾ ਹੁਕਮ ਜਿਹੜਾ ਸੁਣਾ ਦਿੱਤਾ ਹੈ ਕਿ ਧੰਨ ਗੁਰੂ ਤੇਗ ਬਹਾਦਰ ਮਹਾਰਾਜ, ਤੁਸੀਂ ਹੱਠ ਨਾ ਕਰੋ, ਜੇ ਤੁਸੀਂ ਹੱਠ ਕਰੋਗੇ ਅਤੇ ਇਹਨਾਂ ਦੇ ਕਿਹਾ ਨਹੀਂ ਮੰਨੋਗੇ ਤੁਹਾਨੂੰ ਬੜਾ ਦੁੱਖ ਜਿਹੜਾ ਪ੍ਰਾਪਤ ਹੋਏਗਾ, ਸੋ ਮੰਨੋ ਇਹੋ ਔਰੰਗਜ਼ੇਬ ਦਾ ਹੁਕਮ ਤੁਸੀਂ ਮੰਨ ਲੈਣਾ ਕਰੋ। ਕਰਾਮਾਤ ਕਾਮਲ ਹੋਏ ਦੇਹੋ, ਤੇ ਤੁਸੀਂ ਕਾਮਲ ਹੋ, ਤੁਸੀਂ ਸਮਰੱਥ ਹੋ, ਕਾਮਲ ਫਕੀਰ ਹੋ ਕਰਕੇ ਤੁਸੀਂ ਕਰਾਮਾਤ ਜਿਹੜੀ ਸੋ ਦਿਖਾ ਦੇਣੀ ਕਰੋ। ਜਿਮ ਹਜ਼ਰਤ ਤੁਮ ਕੋ ਕਰਵਾਵੈ, ਇਸ ਤਰ੍ਹਾਂ ਕਰੋ ਜਿਵੇਂ ਹਜ਼ਰਤ ਔਰੰਗਜ਼ੇਬ ਤੁਹਾਨੂੰ ਜਿਵੇਂ ਕਵੇ, ਜਿਵੇਂ ਤੁਹਾਡੇ ਤੋਂ ਕਰਵਾਉਣਾ ਕਰੇ। ਤਿਮ ਕਰ ਦੇ ਹੋ ਦੇਖ ਹਰ ਖਾਵੈ, ਤੁਸੀਂ ਉਸੇ ਪ੍ਰਕਾਰ ਕਰ ਦਿਓ ਤਾਂ ਕਿ ਇਸ ਕਰਾਮਾਤ ਤੁਹਾਡੀ ਇਸ ਖੇਡ ਨੂੰ ਦੇਖ ਕੇ ਉਹ ਬਹੁਤ ਖੁਸ਼ ਹੋਣਾ ਕਰੇ। ਰਾਮ ਰਾਏ ਜਿਮ ਤੁਮਰੋ ਪੋਤਾ, ਦੇਖੋ ਤੁਹਾਡਾ ਪੋਤਾ ਰਾਮ ਰਾਏ ਵੀ ਇੱਥੇ ਆਏ ਸਨ, ਆ ਕਰਕੇ ਉਹਨਾਂ ਨੇ ਜਿਵੇਂ ਔਰੰਗਜ਼ੇਬ ਨੇ ਕਿਹਾ ਹੈ ਰਾਮ ਰਾਏ ਜੀ ਨੇ ਉਸੇ ਪ੍ਰਕਾਰ ਕਰਨਾ ਕੀਤਾ ਹੈ। ਸਦਾ ਸਹੋ ਅਨੁਸਾਰੀ ਹੋਤਾ, ਸਦਾ ਔਰੰਗਜ਼ੇਬ ਦੇ ਹੁਕਮ ਅਨੁਸਾਰ ਹੀ ਵਿਚਰਨਾ ਕੀਤਾ ਹੈ। ਔਰੰਗਜ਼ੇਬ ਨੇ ਕਿਹਾ ਹੈ ਤਿੰਨ, ਉਸੇ ਪ੍ਰਕਾਰ ਹੀ ਉਹਨੇ ਕਰਨਾ ਕੀਤਾ ਹੈ। ਦਰਬ ਹਜ਼ਾਰੋ ਨਿਤ ਪ੍ਰਤ ਪਾਵੈ, ਫਿਰ ਕੀ ਹੁੰਦਾ ਸੀ, ਰੋਜ਼ ਹਜ਼ਾਰਾਂ ਰੁਪਈਆ ਹਜ਼ਾਰਾਂ ਮੋਹਰਾਂ ਇਨਾਮ ਵਜੋਂ ਪ੍ਰਾਪਤ ਕਰਦਾ ਸੀ। ਆਪਣੀ ਸੰਗਤ ਸਦਾ ਬਿਰਧਾਵੈ, ਰੋਜ਼ ਕਰਾਂ ਮਾਤਾਂ ਦਿਖਾ ਕਰਕੇ ਆਪਣੀ ਸੰਗਤ ਵਧਾਉਂਦਾ ਸੀ, ਲੋਕ ਉਹਦੇ ਪ੍ਰੇਮੀ ਹੋ ਜਾਂਦੇ ਸਨ। ਜਿਸ ਕੋ ਭਾਐ ਸਰਵਜ ਬਿਲੰਦ, ਕੋਲ ਸਮਾਂ ਪਾ ਕਰਕੇ ਬਹੁਤ ਐਸ਼ਵਰਜ ਦੇ ਸਾਧਨ ਹੋ ਗਏ ਸਨ। ਤੁਮ ਪੀਹੂ ਜੋ ਤਿਸ ਮਨਿੰਦ, ਤੁਸੀਂ ਵੀ ਜੇ ਅੱਜ ਕਰਾਮਾਤ ਦਿਖਾ ਦਿਓ ਤੇ ਤੁਸੀਂ ਵੀ ਰਾਮ ਰਾਏ ਦੇ ਬਰਾਬਰ ਹੋ ਜਾਓਗੇ, ਬਹੁਤ ਸੁੱਖ ਸੰਪੱਤੀ ਸਾਧਨ ਆਦਿਕ ਜਿਹੜੇ ਹਨ ਤੁਹਾਡੇ ਕੋਲ ਆ ਜਾਣਗੇ। ਜੇ ਇਹ ਦੋਨੋ ਨਾਹੀ ਨਾ ਮਾਨੋ, ਇਹਨਾਂ ਦੋਨਾਂ ਗੱਲਾਂ ਦੇ ਵਿੱਚੋਂ ਭਾਵ ਇੱਕ ਇਸਲਾਮ ਵਿੱਚ ਆਉਣਾ, ਦੂਜਾ ਕਰਾਮਾਤ ਦਿਖਾਉਣੀ, ਜੇ ਦੋਨਾਂ ਤੁਹਾਨੂੰ ਵਿੱਚੋਂ ਦੋਨਾਂ ਚੋਂ ਇੱਕ ਵੀ ਨਹੀਂ ਮੰਨਦੇ ਹੋ ਤਾਂ ਆਪਣੇ ਪਾਨ ਪ੍ਰਾਨ ਕਹੋ ਹਨ। ਇਹਦਾ ਮਤਲਬ ਇਹ ਹੈ ਕਿ ਤੁਸੀਂ ਆਪਣੇ ਪਾਨ ਆਪਣੇ ਹੱਥਾਂ ਨਾਲ ਆਪਣੇ ਪ੍ਰਾਣ ਜਿਹੜੇ ਹਨ ਸੋ ਨਾਸ਼ ਕਰਨਾ ਚਾਹੁੰਦੇ ਹੋ। ਨਹਿ ਤਿਆਗਹਿ ਕਬ ਜੀਵਤ ਤੋਹੀ, ਤੁਹਾਨੂੰ ਜਿਉਂਦੇ ਜੀ ਇਸ ਤਰ੍ਹਾਂ ਨਹੀਂ ਛੱਡਣਾ ਕਰੇਗਾ। ਅਦਕ ਹਟੀ ਲਾਗਣੀ ਹੈ ਉਹੀ, ਤੁਸੀਂ ਇਹ ਜਾਣੋ ਕਿ ਔਰੰਗਜ਼ੇਬ ਬਹੁਤ ਹਠੀ ਹੈ, ਉਹਨੇ ਜੋ ਕਹਿ ਲਿਆ ਜੋ ਉਹਨੇ ਧਾਰ ਲਿਆ ਸੋ ਕਰਕੇ ਰਹਿੰਦਾ ਹੈ। ਸਰਾ ਮਾਨਕ ਅਜਮਤ ਦੈਨ, ਇਸ ਕਰਕੇ ਤੁਸੀਂ ਉਹਦੇ ਬੋਲ ਮੰਨ ਕਰਕੇ ਸ਼ਰਾ ਦੇ ਵਿੱਚ ਆ ਜਾਓ ਤੇ ਅਜ਼ਮਤ ਜਿਹੜੀ ਹੈ ਸੋ ਦਿਖਾ ਦੇਣੀ ਕਰੋ। ਕਿਦੋ ਮਿਤੂ ਆਪਣੀ ਕਰ ਲੈਣ, ਨਹੀਂ ਤਾਂ ਫਿਰ ਸਤਿਗੁਰੂ ਜੀ ਇਹ ਤਾਂ ਗੱਲ ਪੱਕੀ ਹੈ ਕਿ ਕਿਦੋਂ ਮ੍ਰਿਤੂ ਆਪਣੀ ਕਰ ਲੈਣ, ਤੁਸੀਂ ਆਪਣੀ ਮੌਤ ਜਿਹੜੀ ਕਰ ਲੈਣੀ ਕਰੋਗੇ। ਇਨ ਤੀਨੋ ਮੈਂ ਲਖ ਹੋ ਜੋ ਨੀਕੀ, ਇਹਨਾਂ ਤਿੰਨਾਂ ਦੇ ਵਿੱਚੋਂ ਦੋ ਜੋ ਤੁਹਾਨੂੰ ਚੰਗੀ ਲੱਗੇ, ਸ਼ਰ੍ਹਾ ਕਬੂਲ ਕਰਨੀ ਉਹ ਚੰਗੀ ਲੱਗੇ, ਕਰਾਮਾਤ ਦਿਖਾਉਣੀ ਜਾਂ ਮੌਤ ਕਬੂਲ ਕਰਨੀ ਜੋ ਤੁਹਾਨੂੰ ਚੰਗੀ ਲੱਗੇ। ਇਹ ਕੇ ਵਿੱਚ ਕਰੋ ਸੋ ਨੀਕੀ, ਉਹ ਜਿਹੜੀ ਤੁਹਾਨੂੰ ਚੰਗੀ ਲੱਗੇ ਬਹੁਤ ਜਲਦੀ ਤੁਸੀਂ ਫੈਸਲਾ ਕਰਕੇ ਉਹ ਕਰ ਸਕਦੇ ਹੋ। ਝੱਖ ਮਾਰਹਿ ਮੂਰਖ ਚਵਗੱਤਾ, ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਕਹਿਣ ਲੱਗੇ ਭਲਿਓ ਤੁਹਾਡਾ ਜਿਹੜਾ ਔਰੰਗਜ਼ੇਬ ਔਰੰਗਾ ਚੱਖ ਮਾਰਾ, ਉਹ ਬੇਵਕੂਫੀਆਂ ਕਰ ਰਿਹਾ, ਉਹ ਮੂਰਖਪਣਾ ਕਰ ਰਿਹਾ, ਉਹ ਚੌਗਤਾ ਹੰਕਾਰਿਆ ਹੋ ਚੁੱਕਾ ਹੈ। ਜਗ ਦਰੋਹੀ ਖਲ ਦੁਸ਼ਟ ਕੁਪਤ,
ਕੀਤਾ। ਉਹ ਸੰਸਾਰ ਦੇ ਉੱਤੇ ਬੜਾ ਵੱਡਾ ਧਰੋਹੀ ਹੈ, ਆਪਣਿਆਂ ਦੇ ਨਾਲ ਦਰੋਹ ਕਮਾਉਣ ਵਾਲਾ ਹੈ, ਧਰੋਹ ਕਰਨ ਵਾਲਾ ਹੈ। ਇਸਕੇ ਬੜੇ ਸੇਵ ਕਰ ਪਾਈ, ਇਹਦੇ ਵੱਡਿਆਂ ਨੇ ਸੇਵਾ ਕੀਤੀ ਹੈ ਗੁਰੂ ਨਾਨਕ ਦੇ ਘਰ ਦੀ, ਤਾਂ ਤੁਹਾਨੂੰ ਅੱਜ ਬਾਦਸ਼ਾਹੀਆਂ ਮਿਲੀਆਂ ਹਨ। ਆਪ ਹੈ ਬਿਨਾ ਸਹਿ ਸਕਲ ਕਮਾਈ। ਸਾਨੂੰ ਕਹਿ ਰਹੇ ਹੋ ਕਿ ਤੁਸੀਂ ਆਪਣੇ ਹੱਥਾਂ ਨਾਲ ਆਪਣੇ ਸਰੀਰ ਨੂੰ ਖਤਮ ਕਰਨਾ ਚਾਹੁੰਦੇ, ਹਕੀਕਤ ਇਹ ਹੈ ਕਿ ਤੁਸੀਂ ਆਪਣੇ ਹੱਥਾਂ ਨਾਲ ਆਪਣਾ ਨਾਸ਼ ਕਰਨਾ ਚਾਹ ਰਹੇ ਹੋ। ਕਰਾਮਾਤ ਕਹਿ ਕਹਿਰ ਕਰਨ ਕੋ, ਜਿਹੜੀ ਕਰਾਮਾਤ ਦੀ ਤੁਸੀਂ ਗੱਲ ਕਰਦੇ ਹੋ ਉਹ ਸਾਡੇ ਘਰ ਅੰਦਰ ਕਹਿਰ ਕਹੀ ਜਾਂਦੀ ਹੈ। ਪ੍ਰਭ ਕੇ ਲੋਕ ਨ ਕਰਹਿ ਤਰਨ ਕੋ, ਜਿਹੜੇ ਪਿਆਰੇ ਹੁੰਦੇ ਹਨ ਪ੍ਰਭੂ ਦੇ ਉਹ ਕਦੀ ਨਾ ਕਰਦੇ ਹਨ, ਨਾ ਕਹਿ ਕਰਨ ਕੋ, ਨਾ ਕਿਸੇ ਨੂੰ ਕਰਨ ਵਾਸਤੇ ਕਹਿੰਦੇ ਹਨ। ਜਿਮ ਬਾਜੀ ਕਰ ਨਰਨ ਰਿਜਾਵੇ, ਇਸ ਤਰ੍ਹਾਂ ਇੱਕ ਬਾਜ਼ੀਗਰ ਜਿਹੜਾ ਬਾਜ਼ੀ ਪਾ ਕੇ ਜਾਂ ਜਾਦੂਗਰ ਜਾਦੂ ਦਿਖਾ ਕੇ ਲੋਕਾਂ ਨੂੰ ਪ੍ਰਸੰਨ ਖੁਸ਼ ਕਰਦਾ ਹੈ। ਕੁਛ ਤੇ ਕੁਛ ਕਰ ਤੁਰਤ ਦਿਖਾਵੇ, ਕੁਛ ਤੋਂ ਕੁਛ ਕਰ ਦਿੰਦਾ, ਜੋ ਹੁੰਦਾ ਨਹੀਂ ਉਹ ਸੰਸਾਰ ਦੀਆਂ ਅੱਖਾਂ ਤੇ ਪਰਦਾ ਪਾ ਕੇ ਦਿਖਾ ਦਿੰਦਾ ਹੈ। ਸੋ ਹਮ ਕੋ ਕਬ ਲਗ ਹੈ ਨਾਨੀ ਕੀ, ਭਾਈ ਇਹ ਕਰਾਂ ਮਾਤਾ ਇਹ ਜਾਦੂ ਸਾਨੂੰ ਚੰਗੇ ਨਹੀਂ ਲੱਗਦੇ ਹਨ। ਨਹੀਂ ਕਾਮਨਾ ਕਿਮ ਹੋਏ ਹੀ ਕੀ, ਨਾ ਸਾਡੇ ਮਨ ਅੰਦਰ ਕੋਈ ਕਾਮਨਾ ਹੈ ਕਿ ਤੁਸੀਂ ਸਾਨੂੰ ਧਨ ਪਦਾਰਥ ਪਦਵੀਆਂ ਡੋਲੇ ਇਹ ਸਾਰਾ ਕੁਛ ਦੇਣਾ ਕਰੋ। ਜਿਹ ਪ੍ਰਭ ਲੋਕ ਸੰਤ ਸਮੁਦਾਏ, ਉਸ ਪ੍ਰਭੂ ਦੇ ਪਿਆਰੇ ਲੋਕ ਅੰਦਰ ਸਾਧੂ ਸੰਤ ਸਮੁਦਾਇ ਰੂਪ ਅੰਦਰ ਟਿਕਦੇ ਵਸਦੇ ਹਨ। ਤਿੰਨ ਮਹਿ ਕਿਮ ਬੈਠੇ ਸਰਮਾਏ, ਅੱਜ ਇਹ ਕਰਾਂ ਮਾਤਾ ਦਿਖਾਵਾਂਗੇ ਉਹ ਰੱਬੀ ਪਿਆਰਿਆਂ ਦੇ ਵਿੱਚ ਫਿਰ ਕਿਵੇਂ ਬੈਠਾਂਗੇ। ਉਹ ਕਹਿਣਗੇ ਤੁਸੀਂ ਕਹਿਰ ਕਰਕੇ ਆਏ ਹੋ। ਦੋਨੋ ਅੰਗੀਕਾਰ ਨਾ ਹਮਰੇ, ਇਸ ਕਰਕੇ ਭਾਈ ਇਹ ਦੋਨੋ ਪੱਖ ਨਾ ਕਰਾਮਾਤ ਦਿਖਾਉਣੀ ਨਾ ਸ਼ਰ੍ਹਾਂ ਵਿੱਚ ਆਉਣਾ ਦੋਨੋ ਹੀ ਸਾਨੂੰ ਪ੍ਰਵਾਨ ਨਹੀਂ ਹਨ। ਕਰ ਨਿਰਣੈ ਪੱਖ ਟਿਗ ਤੁਮਰੇ, ਅਸੀਂ ਨਿਰਣਾ ਕਰਕੇ ਅਟਲ ਫੈਸਲਾ ਕਰਕੇ ਤੁਹਾਨੂੰ ਦੱਸ ਰਹੇ ਹਾਂ ਆਪਣਾ ਫੈਸਲਾ ਜਿਹੜਾ ਹੈ। ਕੋਟ ਜਤਨ ਤੇ ਫਿਰ ਹੈ ਨਾ ਫੇਰੇ, ਇੱਕ ਯਤਨ ਦੀ ਗੱਲ ਕਰ ਦਿਓ ਤੁਸੀਂ ਕਰੋੜਾਂ ਯਤਨ ਕਰ ਲਓ, ਇੱਕ ਦੀ ਗੱਲ ਛੱਡੋ, ਜੋ ਮਰਜ਼ੀ ਸਾਨੂੰ ਲਾਲਚ ਦਿਓ ਤਸੀਹੇ ਦਿਓ ਤਸ਼ੱਦਦ ਕਰੋ ਸਾਡਾ ਮਨ ਜਿਹੜਾ ਨਹੀਂ ਫੇਰ ਸਕੋਗੇ। ਕਹੋ ਕਰੋੜ ਵਾਰ ਹੋਏ ਨੇਰੇ, ਵਾਰ ਵਾਰ ਜੋ ਤੁਹਾਡੇ ਮਨ ਦੇ ਵਿੱਚ ਆਵੇ ਸੋ ਕਰ ਲੈਣਾ ਕਰੋ। ਤ੍ਰਿਤੀਏ ਪਾਨ ਹਾਨ ਕੀ ਬਾਤ, ਤੀਜੀ ਜਿਹੜੀ ਤੁਸੀਂ ਗੱਲ ਕਹੀ ਹੈ ਕਿ ਜੇ ਦੋ ਕਬੂਲ ਨਹੀਂ ਕਰੋਗੇ ਤਾਂ ਤੀਜੇ ਤੁਹਾਡੇ ਪ੍ਰਾਣ ਜਿਹੜੇ ਨਾਸ਼ ਕਰ ਦਿੱਤੇ ਜਾਣਗੇ। ਸੋ ਹਮ ਸਹਿ ਆਪਣੇ ਗਤ, ਭਾਈ ਉਹ ਜਿਹੜੀ ਗੱਲ ਤੁਸੀਂ ਕਹਿ ਰਹੇ ਹੋ ਹਮ ਸਹਿ ਆਪਣੇ ਗਾਤ, ਉਹ ਅਸੀਂ ਆਪਣੇ ਤਨ ਦੇ ਉੱਤੇ ਸਹਿਣ ਵਾਸਤੇ ਤਿਆਰ ਹਾਂ। ਸੋ ਜੋ ਤੀਸਰਾ ਤੁਹਾਡਾ ਫੈਸਲਾ ਉਹ ਸਾਨੂੰ ਖਿੜੇ ਮੱਥੇ 'ਤੇ ਪ੍ਰਵਾਨ ਹੈ, ਜਾ ਕਰਕੇ ਆਪਣੇ ਔਰੰਗਜ਼ੇਬ ਨੂੰ ਸਾਡਾ ਫੈਸਲਾ ਸੁਣਾ ਦੇਣਾ ਕਰੋ। ਹਿੰਦੂ ਧਰਮ ਰੱਖੈ ਜਗ ਮਾਹੀ, ਕਹਿੰਦੇ ਅਸੀਂ ਤੇ ਅਨੰਦਪੁਰ ਸਾਹਿਬ ਤੋਂ ਫੈਸਲਾ ਕਰਕੇ ਤੁਰੇ ਹਾਂ, ਤੁਸੀਂ ਸਾਡੇ ਫੈਸਲੇ ਕਿਵੇਂ ਬਦਲ ਦਓਗੇ? ਕੀ ਫੈਸਲਾ ਕੀਤਾ ਹੈ ਇਸ ਸੰਸਾਰ ਦੇ ਉੱਤੇ? ਹਿੰਦੂ ਧਰਮ ਜਿਹੜਾ ਹੈ ਇਹਨਾਂ ਦਾ ਜਨੇਊ, ਇਹਨਾਂ ਦਾ ਤਿਲਕ, ਇਹਨਾਂ ਦੇ ਵੇਦ ਪੁਰਾਣ ਕੁਤਾ ਸਭ ਜੋ ਹੈ ਅਸੀਂ ਸੰਸਾਰ ਤੇ ਕਾਇਮ ਰੱਖਾਂਗੇ। ਤੁਮਰੇ ਕਰੇ ਬਿਨਸ ਹੈ ਨਹੀਂ, ਜੇ ਤੁਸੀਂ ਕੋਸ਼ਿਸ਼ ਕਰੋ ਜਿੰਨਾ ਮਰਜ਼ੀ ਯਤਨ ਕਰੋ, ਤੁਹਾਡੇ ਵਰਗੇ ਮਨੁੱਖਾਂ ਦੀ ਕੋਸ਼ਿਸ਼ ਕਰਨ ਦੇ ਨਾਲ ਇਹ ਕਦੀ ਨਾਸ਼ ਨਹੀਂ ਹੋ ਸਕੇਗਾ, ਕਿਉਂਕਿ ਇਹਨੂੰ ਅਕਾਲ ਪੁਰਖ ਪਰਮੇਸ਼ਰ ਹੱਥ ਦੇ ਕਰਕੇ ਰੱਖ ਰਿਹਾ ਹੈ। ਮੁਦਤ ਮੁਨਿੰਦ ਬਦਨ ਜਿਨ ਕੇਰਾ, ਸਭ ਕਹਿੰਦੇ ਮੁਦਤਾਂ ਤੋਂ ਰਿਸ਼ੀ ਮੁਨੀ ਆਦਿਕ ਜਿਹੜੇ ਹਨ ਇਸ ਧਰਮ ਦੇ ਵਾਧੇ ਵਿੱਚ ਜੁੜੇ ਹਨ ਅਤੇ ਮੁੱਦਤਾਂ ਤੋਂ ਇਹ ਧਰਮ ਜਿਹੜਾ ਵੱਧਦਾ ਹੈ। ਸੋ ਸਾਹਿਬ ਕਹਿੰਦੇ ਆਸੀਸ ਹੈ ਸਾਡੀ, ਬਾਕੀ ਅਸੀਂ ਰਖਵਾਲੇ ਹੋ ਕਰਕੇ ਖੜੇ ਹਾਂ, ਤੁਹਾਡੀਆਂ ਕੋਸ਼ਿਸ਼ਾਂ ਤੁਹਾਡੇ ਯਤਨ ਜਿਹੜੇ ਨਾਸ਼ ਨਹੀਂ ਕਰ ਸਕਦੇ। ਹਮ ਸਮਝਾਏ ਰਹੇ ਬਹੁ ਤੇਰਾ, ਤੇ ਹੁਣ ਹਮ ਸਮਝਾਏ ਰਹੇ ਬਹੁ ਤੇਰਾ, ਕਹਿੰਦੇ ਅਸੀਂ ਬਹੁਤ ਵਾਰ ਤੁਹਾਡੇ ਉਹਨੂੰ ਵੀ ਸਮਝਾ ਕਰਕੇ ਆ ਗਏ ਹਾਂ। ਸੁਣ ਬੋਲਿਓ ਮੂਰਖ ਚਵ ਗੱਤਾ, ਤੇ ਸੁਣ ਬੋਲਿਓ ਮੂਰਖ ਚਵ ਗੱਤਾ, ਦੋਨੇ ਮੁੱਲੇ ਜਿਹੜੇ ਸਨ ਵਾਪਿਸ ਆਏ, ਆ ਕੇ ਔਰੰਗਜ਼ੇਬ ਨੂੰ ਦੱਸਿਆ ਹੈ ਕਿ ਗੁਰੂ ਤੇਗ ਬਹਾਦਰ ਮਹਾਰਾਜ ਨੇ ਆਪਣਾ ਫੈਸਲਾ ਸੁਣਾ ਦਿੱਤਾ ਹੈ ਸਾਨੂੰ, ਹੁਣ ਵਾਪਿਸ ਉਹਨਾਂ ਕੋਲ ਜਾਣ ਦੀ ਲੋੜ ਨਹੀਂ ਪਏਗੀ, ਪੁੱਛਣ ਦੀ ਲੋੜ ਨਹੀਂ ਪਏਗੀ, ਉਹਨੇ ਫੈਸਲਾ ਸੁਣਾ ਦਿੱਤਾ ਹੈ। ਕੀ ਫੈਸਲਾ ਸੁਣਾਇਆ? ਕਿ ਸਾਨੂੰ ਆਪਣੀ ਮੌਤ, ਆਪਣੇ ਸਰੀਰ ਦਾ ਅੰਤ, ਪ੍ਰਾਣਾ ਦਾ ਅੰਤ ਜਿਹੜਾ ਪ੍ਰਵਾਨ ਹੈ। ਸੁਣ ਕਰਕੇ ਚਵਗਤਾ ਹੰਕਾਰੀ ਅਗਿਆਨੀ ਔਰੰਗਾ ਕਹਿਣ ਲੱਗਾ ਹੈ, ਜੇ ਅਸ ਧਰਮ ਬਿਖੈ ਦਿੜ ਰਤ,
ਰਤਾ। ਜੇ ਉਹ ਵਾਕੇ ਹੀ ਇਸ ਧਰਮ ਦੇ ਅੰਦਰ ਰਤੇ ਹੋਏ ਹਨ, ਇਸ ਧਰਮ ਨੂੰ ਰੱਖਣ ਵਾਸਤੇ ਟਿਕੇ ਹਨ, ਤੇਗ ਬਹਾਦਰ ਨਾਮ ਤਰਾਇਓ, ਉਹਨਾਂ ਨੇ ਸੰਸਾਰ ਦੇ ਉੱਤੇ ਆਪਣਾ ਨਾਮ ਜਿਹੜਾ ਹੈ ਤੇਗ ਬਹਾਦਰ ਕਰਕੇ ਰਖਵਾਉਣਾ ਕੀਤਾ ਹੈ। ਹੁਣ ਮਾਇਨਾ ਯਾ ਮਹਿ ਪਾਇਓ, ਕਹਿੰਦਾ ਇੱਕ ਵਾਰ ਦੁਬਾਰਾ ਜਾਓ ਉਹਨਾਂ ਕੋਲ, ਇੱਕ ਮੇਰਾ ਛੋਟਾ ਜਿਹਾ ਸਵਾਲ ਉਹਨਾਂ ਨੂੰ ਪੁੱਛ ਆਓ, ਅਗਲਾ ਫੈਸਲਾ ਆਪਾਂ ਅਗਾਂਹ ਕਰ ਲਵਾਂਗੇ। ਉਹਨਾਂ ਨੇ ਆਪਣਾ ਨਾਮ ਤੇਗ ਬਹਾਦਰ ਰਖਵਾਇਆ ਹੈ। ਸੰਸਾਰ ਦੇ ਉੱਤੇ ਜੋ ਵੀ ਨਾਂ ਅੱਜ ਤੱਕ ਰੱਖੇ ਜਾਂਦੇ ਨੇ ਉਹਨਾਂ ਦਾ ਕੋਈ ਨਾ ਕੋਈ ਅਰਥ ਹੈ, ਕੋਈ ਨਾ ਕੋਈ ਮਾਇਨਾ ਹੈ। ਜਾ ਕੇ ਇੱਕ ਵਾਰ ਪੁੱਛ ਕੇ ਆਓ ਕਿ ਤੇਗ ਬਹਾਦਰ ਨਾਂ ਦਾ ਕੀ ਅਰਥ ਹੈ। ਹਿੰਦਨ ਕੇ ਗੁਰ ਪੂਜ ਕਹਾਵਹੋ, ਕਿਉਂਕਿ ਤੁਸੀਂ ਹਿੰਦੂਆਂ ਦੇ ਇਸ ਸੰਸਾਰ ਤੇ ਸਿੱਖਾਂ ਦੇ ਬਹੁਤ ਵੱਡੇ ਗੁਰੂ ਕਹਾਉਂਦੇ ਹੋ। ਨਾਮ ਵਿਅਰਥ ਨਹੀਂ ਰਖਵਾਵਹੋ, ਇਸ ਕਰਕੇ ਜੇ ਉਹਨਾਂ ਆਪਣਾ ਨਾਮ ਤੇਗ ਬਹਾਦਰ ਰਖਵਾਇਆ ਹੈ ਉਹ ਬੇਅਰਥ ਨਹੀਂ ਹੋਏਗਾ, ਉਹਦਾ ਬਹੁਤ ਡੂੰਘਾ ਕੋਈ ਅਰਥ ਕੋਈ ਮਕਸਦ ਹੋਵੇਗਾ। ਸੋ ਬਹਾਦਰੀ ਕਿਮ ਹਮ ਜਾਣਾ, ਤੇਗ ਬਹਾਦਰ ਦਾ ਮਤਲਬ ਹੁੰਦਾ ਬਹੁਤ ਬਹਾਦਰ, ਤੇਗ ਦਾ ਧਨੀ। ਪਰ ਕਹਿੰਦਾ ਮੈਂ ਪੁੱਛਣਾ ਚਾਹੁੰਦਾ, ਦੇਖਣਾ ਚਾਹੁੰਦਾ ਉਹਨਾਂ ਦੇ ਪਾਸ ਕੈਸੀ ਬਹਾਦਰੀ ਹੈ। ਤੇਗ ਬਹਾਦਰ ਜਗਤ ਬਖਾਨਾ, ਉਹ ਸੰਸਾਰ ਵਿੱਚ ਆਪਣੇ ਆਪ ਨੂੰ ਤੇਗ ਦੇ ਬਹਾਦਰ ਅਖਵਾਉਂਦੇ ਹਨ। ਬੂਜ ਹੋ ਜਾਏ ਬਤਾਵੇ ਸੋਏ, ਜਾ ਕਰਕੇ ਉਹਨਾਂ ਨੂੰ ਪੁੱਛ ਕੇ ਆਓ ਤੇ ਉਹ ਸਾਨੂੰ ਆਪਣੇ ਨਾਮ ਦੇ ਅਰਥ ਦੱਸਣਾ ਕਰਨ। ਨਾਹੇ ਤਾਂ ਬੜ ਸਜਾਏ ਅਬ ਹੋਏ, ਨਹੀਂ ਤਾਂ ਫਿਰ ਜਿਹੜੀ ਸਜ਼ਾ ਦੇਣ ਦਾ ਫੈਸਲਾ ਅਸਾਂ ਨੇ ਕੀਤਾ ਹੈ ਸੋ ਸਜ਼ਾ ਤੇ ਇਸ ਵਕਤ ਉਹਨਾਂ ਦੀ ਤਿਆਰ ਕੀਤੀ ਪਈ ਹੈ। ਹੋਰ ਪਠੇ ਦੋਨੋਂ ਚਲ ਆਏ, ਦੋਨੋਂ ਮੌਲਾਨੇ ਫਿਰ ਭੇਜੇ ਨੇ ਗੁਰੂ ਤੇਗ ਬਹਾਦਰ ਮਹਾਰਾਜ ਕੋਲ, ਫਿਰ ਚੱਲ ਆਏ ਹਨ। ਨਾਹੇ ਤਾਂ ਮਾਇਨਾ ਦੇਹ ਬਤਾਏ, ਤੇ ਸਤਿਗੁਰੂ ਫੈਸਲਾ ਤੇ ਤੁਸਾਂ ਨੇ ਸੁਣਾ ਦਿੱਤਾ ਸੀ, ਅਸੀਂ ਤੁਹਾਡਾ ਸੁਨੇਹਾ ਪਹੁੰਚਾ ਦਿੱਤਾ, ਪਰ ਫਿਰ ਸਾਨੂੰ ਹੁਕਮ ਹੋਇਆ ਇੱਕ ਦਫਾ ਤੁਸੀਂ ਆਪਣੇ ਨਾਮ ਦਾ ਅਰਥ ਜ਼ਰੂਰ ਦੱਸ ਦਿਓ। ਰਾਖਿਓ ਕੌਣ ਹੈ ਤਿਕਰ ਨਾਮ, ਤੁਸੀਂ ਕਿਸ ਕਾਰਜ ਨੂੰ ਲੈ ਕਰਕੇ ਕਿਸ ਕਾਰਨ ਨੂੰ ਮੁੱਖ ਰੱਖਦਿਆਂ ਆਪਣਾ ਨਾਮ ਤੇਗ ਬਹਾਦਰ ਰੱਖਿਆ ਰਖਵਾਇਆ ਹੈ। ਦੂਜਤ ਸਾਹੋ ਪਯੋ ਰਿਸ ਧਾਮੂ, ਉਹ ਬਹੁਤ ਗੁੱਸੇ ਕ੍ਰੋਧ ਦੇ ਵਿੱਚ ਹੈ ਅਤੇ ਤੁਹਾਡੇ ਨਾਂ ਦੇ ਅਰਥ ਪੁੱਛ ਰਿਹਾ ਹੈ। ਸੁਣ ਸਤਿਗੁਰ ਬੋਲੇ ਮਤ ਧੀਰ, ਉਸ ਵਕਤ ਬਹੁਤ ਧੀਰਜਤਾ ਦੇ ਨਾਲ ਧੀਰਜ ਮਤੀ ਦੇ ਨਾਲ ਸਤਿਗੁਰੂ ਜੀ ਕਹਿਣ ਲੱਗੇ, ਨਾਮ ਰੂਪ ਇਹ ਧਰਮ ਸਰੀਰ, ਭਾਈ ਇਹ ਸਰੀਰ ਦਾ ਨਾਮ ਜਿਹੜਾ ਉਹ ਧਰਮ ਹੈ, ਭਾਵ ਨਾਮ ਆਤਮਾ ਦਾ ਨਹੀਂ ਹੁੰਦਾ, ਸਰੀਰ ਦਾ ਨਾਮ ਰੱਖਣਾ ਇੱਕ ਧਰਮ ਹੈ ਤੇ ਸਾਡੇ ਇਸ ਸਰੀਰ ਦਾ ਨਾਮ ਜੋ ਤੇਗ ਬਹਾਦਰ ਹੈ। ਇਸ ਮਹਿ ਕਾਰਨ ਰਾਖਿਓ ਜੋਏ, ਇਸ ਦੇ ਵਿੱਚ ਇੱਕ ਬਹੁਤ ਵੱਡਾ ਕਾਰਨ ਛੁਪਿਆ ਹੋਇਆ ਹੈ। ਨਿਰਣੈ ਘਰ ਪਾਖਹਿ ਸੁਣ ਸੋਏ, ਤੁਸੀਂ ਪੁੱਛਦੇ ਹੋ ਤਾਂ ਅਸੀਂ ਨਿਰਣਾ ਕਰਕੇ ਤੁਹਾਨੂੰ ਇਹਦਾ ਅਰਥ ਦੱਸ ਦਿੰਦੇ ਹਾਂ। ਤੇਗ ਪੁਲਾ ਦੀ ਆਦ ਹਲੱਬੀ, ਕਹਿੰਦੇ ਇਸ ਦੁਨੀਆਂ ਅੰਦਰ ਹਲੱਬੀ ਸ਼ਹਿਰ ਜਿਹੜਾ ਹੈ ਉੱਥੋਂ ਦੀਆਂ ਬਣੀਆਂ ਹੋਈਆਂ ਤੇਗਾਂ ਜਿਹੜੀਆਂ ਨੇ ਉਹ ਬਹੁਤ ਜ਼ਿਆਦਾ ਸੰਸਾਰ ਵਿੱਚ ਪ੍ਰਮਾਣਿਕ ਹੁੰਦੀਆਂ ਹਨ। ਜਾਤ ਅਨੇਕਾਂ ਕੇ ਰਜੁਨਬੀ, ਉਹਨਾਂ ਦੇ ਵਿੱਚ ਵੀ ਕਈ ਪ੍ਰਕਾਰ ਦੀਆਂ ਤੇਗਾਂ ਨੇ, ਜਿਸ ਤਰ੍ਹਾਂ ਅੱਜ ਵੀ ਕਈ ਪ੍ਰਕਾਰ ਦੇ ਲੋਹੇ ਦੇ ਹਥਿਆਰ ਨੇ। ਸਭ ਕਹਿੰਦੇ ਉਸ ਮੁਲਕ ਉਸ ਦੇਸ਼ ਸ਼ਹਿਰ ਦੇ ਵਿੱਚ ਕਈ ਪ੍ਰਕਾਰ ਦੇ ਲੋਹੇ ਦੀਆਂ ਤੇਗਾਂ, ਪਰ ਜੁਨਬੀ ਨਾਮ ਦੀ ਜਿਹੜੀ ਤੇਗ ਜਾਂ ਉਸ ਲੋਹੇ ਉਸ ਧਾਤ ਦੀ ਬਣੀ ਜਿਹੜੀ ਤਲਵਾਰ ਹੈ ਉਹਦਾ ਸੰਸਾਰ ਤੇ ਮੁਕਾਬਲਾ ਕੋਈ ਨਹੀਂ ਹੈ। ਕੈਸੀ ਦੇਖਣ ਹੋਏ ਬਣਾਈ, ਇੰਨੀ ਤੇਜ ਹੈ ਕਿ ਸੰਸਾਰ ਤੇ ਉਹਦੇ ਬਰਾਬਰ ਕੋਈ ਧਾਰ ਨਹੀਂ ਅੱਜ ਤੱਕ ਲੱਗੀ ਕਿਸੇ ਨੂੰ। ਅਤ ਸੂਖਮ ਧਾਰਾ ਸੁਧਰਾਈ, ਤੇ ਉਹਦੀ ਧਾਰ ਸਾਹਿਬ ਕਹਿੰਦੇ ਅਤ ਸੂਖਮ ਹੈ, ਬਹੁਤ ਜ਼ਿਆਦਾ ਬਰੀਕ ਧਾਰ ਹੁੰਦੀ ਹੈ। ਅਗਰ ਤਾਹੇ ਕਹਿ ਕਾਗਦ ਧਰਕੈ, ਸਾਹਿਬ ਕਹਿੰਦੇ ਹੁਣ ਸਾਨੂੰ ਤੇਗ ਕਹਿੰਦੇ ਨੇ, ਤੇਗ ਬਹਾਦਰ ਕਹਿੰਦੇ, ਅਸੀਂ ਪਤਾ ਕੈਸੇ ਤੇਗ ਦੇ ਬਹਾਦਰ ਹਾਂ। ਉਹ ਜਿਹੜੀ ਸੰਸਾਰ ਤੇ ਸਾਰਿਆਂ ਤੋਂ ਵੱਧ ਤਾਕਤਵਰ ਜਿਹੜੀ ਤੇਗ ਹੈ ਤੇ ਅਸੀਂ ਵੀ ਤੇਗ ਹਾਂ। ਉਸ ਤੇਗ ਨੂੰ ਕੋਈ ਪਕੜੇ ਅਤੇ ਪਕੜਨ ਤੋਂ ਪਹਿਲਾਂ ਜਿਸ ਥਾਂ ਤੇ ਉਹਨੇ ਨਿਸ਼ਾਨਾ ਲਾਉਣਾ ਹੈ, ਬਿਲਕੁਲ ਕਾਗਜ਼ ਜਿਹੜਾ ਹੈ, ਕਾਗਜ਼ ਕਿਤਨਾ ਪਤਲਾ ਹੈ, ਸਭ ਕਹਿੰਦੇ ਇੰਨਾ ਪਤਲਾ ਕਾਗਜ਼ ਉਹਦੇ ਸਾਹਮਣੇ ਹੋਵੇ। ਕਾਚੇ ਧਾਗੇ ਸੋ ਬੰਦ ਕਰਕੇ, ਉਸ ਕਾਗਜ਼ ਨੂੰ ਬਿਲਕੁਲ ਕੱਚੇ ਧਾਗੇ ਦੇ ਨਾਲ ਬੰਨਣਾ ਕੀਤਾ ਹੋਵੇ, ਉਹਨੂੰ ਟਕਾਉਣਾ ਕੀਤਾ ਹੋਵੇ। ਉਹੇ ਸਬਦਿਅਕ ਬੜ ਬਲਵਾਰਾ, ਤੇ ਬਹੁਤ ਬਲਵਾਨ ਜਿਹੜਾ ਤੇਗ ਦਾ ਬੜਾ ਮਾਹਰ ਹੋਵੇ ਹਥਿਆਰ ਚਲਾਉਣ ਦਾ, ਉਹਦੇ ਹੱਥ ਵਿੱਚ ਉਹ ਤੇਗ ਫੜਾਈ ਹੋਵੇ। ਹਮਰੇ ਤਨ ਪਰ ਕਰੇ ਪ੍ਰਹਾਰਾ, ਤੇ ਜੇ ਸਾਡੇ ਤਨ ਦੇ ਉੱਤੇ ਉਹ ਤੁਹਾਡਾ ਬਹਾਦਰ ਸੂਰਮਾ
ਉਹ ਹਲੱਬੀ ਸ਼ਹਿਰ ਦੀ ਜ਼ਨਬੀ ਧਾਤ ਦੀ ਬਣੀ ਹੋਈ ਤੇਗ ਪਕੜ ਕੇ ਸਾਡੇ ਤਨ ਦੇ ਉੱਤੇ ਵਾਰ ਕਰਨਾ ਕਰੇ ਤਾਂ ਅਪਰ ਪਰਤਾ ਕਹੀਏ ਕਾਂਤੇ। ਕਹਿੰਦੇ ਹੋਰ ਤਾਂ ਤੁਸੀਂ ਸਾਰੀਆਂ ਗੱਲਾਂ ਜਿਹੜੀਆਂ ਹਨ ਉਹ ਛੱਡ ਦੇ ਇੱਕ ਪਾਸੇ ਕਰ ਦਿਓ। ਕਾਗਦ ਭੀ ਨਸ ਕਹਿ ਛਿਤ ਤਾਂਤੇ, ਅਸੀਂ ਤੇਗ ਹਾਂ, ਜਿਵੇਂ ਤੇਗ ਦੇ ਨਾਲ ਤੇਗ ਟਕਰਾਉਂਦੀ ਹੈ, ਇੱਕ ਤੇਗ ਦੂਜੀ ਨੂੰ ਰੋਕਦੀ ਹੈ, ਉਸ ਤੇਗ ਦਾ ਵਾਰ ਸਾਡੇ ਤਨ ਤੇ ਹੋ ਜਾਏ। ਤੁਸੀਂ ਤਨ ਕੱਟਣ ਦੀ ਗੱਲ ਕਰਦੇ ਹੋ, ਸਾਡੇ ਤਨ ਦੇ ਉੱਤੇ ਕਾਗਜ਼ ਵੀ ਰੱਖ ਦਿਓ ਕਿ ਤੁਹਾਡੀ ਤੇਗ ਉਸ ਕਾਗਜ਼ ਨੂੰ ਵੀ ਨਹੀਂ ਕੱਟ ਸਕੇਗੀ। ਇਹ ਅਜ਼ਮਤ ਹੈ ਨਾਮ ਹਮਾਰੇ। ਪੁੱਛਿਆ ਸੀ ਨਾ ਤੁਹਾਡੇ ਨਾਮ ਵਿੱਚ ਕੀ ਕਰਾਮਾਤ ਹੈ, ਤੁਹਾਡੇ ਨਾਮ ਦਾ ਕੀ ਮਤਲਬ। ਅਸੀਂ ਐਸੀ ਤੇਗ ਹਾਂ ਕਿ ਸਾਨੂੰ ਸੰਸਾਰ ਦੀ ਕੋਈ ਤੇਗ ਨਹੀਂ ਕੱਟ ਸਕੇਗੀ। ਕਹੇ ਜੇ ਹੋਏ ਨਾ ਪ੍ਰਤੀਤ ਤੁਮਾਰੇ। ਸਾਹਿਬ ਅਖੀਰ ਤੇ ਕਹਿੰਦੇ ਜੇ ਤੁਹਾਡੇ ਮਨ ਵਿੱਚ ਪ੍ਰਤੀਤੀ ਭਰੋਸਾ ਯਕੀਨ ਨਹੀਂ ਆਉਂਦਾ ਹੈ ਤਾਂ ਉਹ ਅਜਮਾਇਸ਼ ਕਰ ਲਿਓ ਦੇਖ। ਤੇ ਫਿਰ ਭਾਈ ਤੁਸੀਂ ਜਾਓ ਤੇ ਜਾ ਕਰਕੇ ਆਪਣੇ ਸ਼ਾਹ ਨੂੰ ਕਹਿ ਦਿਓ ਕਿ ਜੇ ਨਹੀਂ ਯਕੀਨ ਤਾਂ ਤੂੰ ਆਪਣੀਆਂ ਤੇਗਾਂ ਜਿਹੜੀਆਂ ਪਰਖ ਕੇ ਦੇਖ ਲੈਣੀਆਂ ਕਰ। ਕਹੇ ਸੱਚ ਸੋ ਲਹੇ ਪਰੇਖ, ਅਸੀਂ ਸੱਚ ਕਹਿ ਰਹੇ ਹਾਂ ਤੇ ਤੂੰ ਆਪਣੀ ਕੋਈ ਵੀ ਤਲਵਾਰ ਜਿਹਦਾ ਅਸੀਂ ਇਸ਼ਾਰਾ ਕੀਤਾ ਭਾਵੇਂ ਉਹ ਜਾਂ ਹੋਰ ਜੋ ਵੀ ਤੇਰੇ ਕੋਲ ਹੈ ਉਹ ਸਾਡੇ ਤਨ ਦੇ ਉੱਤੇ ਪਰਖ ਲੈਣੀ ਕਰ। ਇਹ ਜਬ ਉਤਰ ਗੁਰੂ ਪ੍ਰਕਾਸ਼ਾ। ਇਸ ਤਰ੍ਹਾਂ ਜਦੋਂ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਇਹ ਉੱਤਰ ਉਹਨਾਂ ਨੂੰ ਦੇਣਾ ਕੀਤਾ, ਚਪਲਤ ਗਏ ਸਹੋ ਕੇ ਪਾਸਾ, ਦੌੜ ਕਰਕੇ ਔਰੰਗਜ਼ੇਬ ਦੇ ਕੋਲ ਗਏ ਹਨ। ਕਰਾਮਾਤ ਪਹਿਲੇ ਨ ਮਾਨਤ, ਕਹਿੰਦੇ ਕਿ ਔਰੰਗਜ਼ੇਬ ਉਹ ਕਰਾਮਾਤ ਵਿਖਾਉਣੀ ਪਹਿਲਾਂ ਤੇ ਨਹੀਂ ਮੰਨ ਰਹੇ ਸਨ। ਕਰਾਮਾਤ ਪਹਿਲੇ ਨ ਮਾਨਤ, ਆਪਣ ਨਾਮ ਪਰ ਅਬ ਹੈ ਬਖਾਨਤ। ਇਸ ਵਕਤ ਉਹ ਆਪਣੇ ਨਾਮ ਦੇ ਅਰਥ ਜਿਹੜੇ ਹਨ ਸੋ ਇਸ ਪ੍ਰਕਾਰ ਕਰਕੇ ਉਹ ਵਖਿਆਨ ਕਰ ਰਹੇ ਹਨ। ਡਰ ਤੁਰਕਾਂ ਤੇ ਕਰ ਉਰ ਮਾਹੀ, ਇਸ ਤਰ੍ਹਾਂ ਉਹ ਤੁਰਕਾਂ ਦਾ ਡਰ ਜਿਹੜਾ ਹੈ ਆਪਣੇ ਮਨ ਵਿੱਚ ਨਹੀਂ ਮੰਨ ਰਹੇ ਹਨ। ਨਿਜ ਸੰਗ ਲੈ ਗਮਨਿਓ ਗੁਰ ਪਾਹੀ, ਇਸ ਤਰ੍ਹਾਂ ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਸੁਨੇਹਾ ਸੰਦੇਸ਼ ਔਰੰਗਜ਼ੇਬ ਨੂੰ ਪਹੁੰਚਾ ਦਿੱਤਾ ਹੈ। ਬੰਧਨ ਕਰ ਸਭ ਕਹੇ ਸੰਦੇਸ਼, ਬੰਧਨ ਕਰਕੇ ਸਾਰਾ ਸੰਦੇਸ਼ ਜਿਹੜਾ ਸੋ ਦੱਸ ਦਿੱਤਾ ਹੈ। ਸੁਧ ਹਿਤ ਆਇਓ ਸਿਗਰ ਵਿਸ਼ੇਸ਼, ਵਿਸ਼ੇਸ਼ ਰੂਪ ਤੇ ਇਹ ਖਬਰ ਜਿਹੜੀ ਹੈ ਜਾ ਕਰਕੇ ਦੱਸ ਦਿੱਤੀ। ਉਧਰੋਂ ਉਹਦੇ ਜਿਹੜੇ ਸੁਨੇਹੇ ਸਨ ਉਹ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੂੰ ਲਿਆ ਕਰਕੇ ਸੁਣਾ ਦਿੱਤੇ ਨੇ ਕਿ ਜੇ ਤੁਸੀਂ ਤੇਗ ਹੋ ਤੇ ਆਓ ਫਿਰ ਤੁਹਾਡੇ ਤਨ ਦੇ ਉੱਤੇ ਹੁਣ ਤੇਗ ਦਾ ਵਾਰ ਕੀਤਾ ਜਾਏਗਾ, ਤੁਹਾਡੇ ਤਨ ਉੱਤੇ ਤੇਗ ਜਿਹੜੀ ਹੈ ਸੋ ਪਰਖੀ ਜਾਏਗੀ। ਸੋ ਇੱਥੇ ਅੱਜ ਸਮਾਂ ਕੁਝ ਸੰਪੰਨ ਹੈ ਕਿਉਂਕਿ ਜੋ ਵਿਸ਼ੇਸ਼ ਗੁਰੂ ਤੇਗ ਬਹਾਦਰ ਮਹਾਰਾਜ ਦੇ ਸ਼ਹੀਦੀ ਦਿਹਾੜੇ ਸੰਬੰਧ ਅੰਦਰ ਦੀਵਾਨ ਪ੍ਰਾਰੰਭ ਹੋਏ ਨੇ, ਅਖੰਡ ਕੀਰਤਨੀ ਜਥੇ ਵੱਲੋਂ ਅੰਮ੍ਰਿਤ ਵੇਲੇ ਤੋਂ ਹਾਜ਼ਰੀਆਂ ਭਰੀਆਂ ਜਾ ਰਹੀਆਂ ਨੇ, ਹੁਣ ਵੀ ਦੀਵਾਨ ਹੈ ਅਤੇ ਉਸ ਤੋਂ ਬਾਅਦ ਇਹ ਜੋ ਪਾਵਨ ਪ੍ਰਕਰਮ ਗੁਰੂ ਤੇਗ ਬਹਾਦਰ ਮਹਾਰਾਜ ਦੇ ਸ਼ਹਾਦਤ ਦਾ ਜੋ ਪ੍ਰਸੰਗ ਹੈ ਉਹ ਕੱਲ੍ਹ ਦੁਪਹਿਰ ਦੇ ਵਿਸ਼ੇਸ਼ ਦੀਵਾਨਾਂ ਦਰਮਿਆਨ 12:30 ਵਜੇ ਆਪ ਸੰਗਤ ਦੇ ਨਾਲ ਸਾਂਝ ਕਰਾਂਗੇ। ਸੋ ਤਖ਼ਤ ਸਾਹਿਬ ਦੇ ਪੇਜ ਉੱਪਰ ਵੀ ਲਾਈਵ ਆਪ ਜੀ ਦੇਖ ਸਕਦੇ ਹੋ, ਜਨਹਿਤ ਗੁਰਬਾਣੀ ਹੋਰ ਯੂਟਿਊਬ ਚੈਨਲ ਤਿੰਨਾਂ ਦੇ ਉੱਤੇ ਆਪ ਜੀ ਇਹ ਸ਼ਹਾਦਤ ਦਾ ਪ੍ਰਸੰਗ ਕੱਲ੍ਹ ਦੁਪਹਿਰ ਨੂੰ ਸਰਵਣ ਕਰ ਸਕਦੇ ਹੋ ਜੀ। ਇੱਥੇ ਸਮਾਂ ਸੰਪੰਨ ਹੈ, ਹੋਈਆਂ ਬੇਅੰਤ ਭੁੱਲਾਂ ਦੀ ਖਿਮਾ ਦਾਤਾਰ ਪਾਤਸ਼ਾਹ ਸਮਤ ਦੀ ਦਾਤ ਬਖਸ਼ ਕੇ ਨਿਵਾਜਨਾ ਕਰਨ। ਡਰ ਤੁਰ ਕਣ ਤੇ ਕਰ ਉਰ ਮਾਹੀ, ਨਿਜ ਸੰਗ ਲੈ ਗਮਨਿਓ ਗੁਰ ਪਾਹੀ, ਬੰਧਨ ਕਰ ਸਭ ਕਹੇ ਸੰਦੇਸ਼, ਸੁਧ ਹਿਤ ਆਇਓ ਸਿਗਰ ਵਿਸ਼ੇਸ਼। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੇ ਨਿਮਾਣਿਆਂ ਦੇ ਮਾਨ, ਨਿਤਾਣਿਆਂ ਦੇ ਤਾਣ ਦਾ ਤਾਰ ਸਤਿਗੁਰੂ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਅੰਤਰਜਾਮੀ ਸਾਹਿਬ ਸਤਿਗੁਰੂ ਗੁਰੂ ਗੋਬਿੰਦ ਸਿੰਘ ਕਲਗੀਧਰ ਪਾਤਸ਼ਾਹ, ਸਾਹਿਬ ਗਰੀਬ ਨਿਵਾਜ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀਓ, ਕਿਰਪਾ ਕੀਤੀ ਆਪ ਜੀ ਦੀ ਰਹਿਮਤ ਦੇ ਸਦਕਾ ਹਾਜ਼ਰੀਆਂ ਭਰੀਆਂ ਹੋਈਆਂ ਭੁੱਲਾਂ ਦੀ ਖਿਮਾ ਸਭਨਾ ਨੂੰ ਸਮਤ ਬਖਸ਼ਿਓ, ਆਇਆ ਪ੍ਰਵਾਨ ਕਰਕੇ ਆਪਣੀਆਂ ਬਖਸ਼ਿਸ਼ਾਂ, ਮੇਰਾ ਰਹਿਮਤਾਂ ਗਰੀਬ ਨਿਵਾਜੀਆਂ ਦੇ ਹਰ ਸਿਰ 'ਤੇ ਰੱਖ ਕੇ ਸਭਨਾ ਨੂੰ ਗੁਰਸਿੱਖੀ ਜੀਵਨ ਸੇਵਾ ਸਿਮਰਨ ਭਜਨ ਬੰਦਗੀ ਦੀ ਦਾਤ ਚੜ੍ਹਦੀਆਂ ਕਲਾ ਬਖਸ਼ਿਓ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾੜਾ ਜਿਹਾ ਪਿੱਛੇ ਪਿੱਛੇ ਕਰੋ। ਚਲੋ ਇੱਥੇ ਖੱਸ ਲਿਓ। आए गुर शरणी आए, तन तन वड भाग, तन तन वड भाग, गुर शरणी आए, तन तन वड भाग, गुर शरणी आए, तन तन वड भाग, गुर शरणी आए, गुर शरणी आए, गुर शरणी आए, गुर शरणी आए, तन तन वड भाग, गुर शरणी आए, तन तन वड भाग, हर में गुर मिल दर्शन पाया, हर गुर मिल दर्शन पाया, हर गुर मिल दर्शन पाया, हर गुर मिल दर्शन, हर गुर मिल दर्शन पाया, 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 धन गुरु गोबिंद सिंह साहेब, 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 गुर शरणी आए, गुर शरणी आए, गुर शरणी आए, गुर शरणी आए, तन तन वड भाग, गुर शरणी आए, तन तन वड भाग, सतगुरु दया करो हर मेलो, सतगुरु दया करो हर मेलो, दया करो दया करो दया करो दया करो, धन गुरु गोबिंद सिंह साहेब, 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 दया करो, धन गोबिंद सिंह साहेब, दया करो, सतगुर दया करो उठी हर मेलो, सतगुर दया करो हर मेलो, मेरे प्रीतम प्राण हर राया, मेरे प्रीतम प्राण हर राया, मेरे प्रीतम प्राण हर राया, मेरे प्रीतम प्राण हर
ਲਾਇਆ ਹਮ ਚੇਰੀ ਹੋਏ ਲੱਗੇ ਗੁਰ ਚਰਣੀ ਹਮ ਚੇਰੀ ਹੋਏ ਲਗਾ ਗੁਰ ਚਰਣੀ ਹਮ ਚੇਰੀ ਹੋਏ ਲਗੇ ਗੁਰ ਚਰਣੀ ਹਮ ਚੇਰੀ ਹੋਏ ਲਗਾ ਗੁਰ ਚਰਣੀ ਜਿਨ ਹਰ ਪ੍ਰਭ ਮਾਰਗ ਪੰਥ ਦਿਖਾਇਆ ਹਰ ਪ੍ਰਭ ਮਾਰਗ ਪੰਥ ਬਤਾਇਆ ਹਰ ਪ੍ਰਭ ਮਾਰਗ ਉਹ ਪੰਥ ਦਿਖਾਇਆ ਜਿਨ ਹਰ ਪ੍ਰਭ ਮਾਰਗ ਪੰਥ ਦਿਖਾਇਆ ਪੰਥ ਦਿਖਾਇਆ ਪੀਓ ਪਹੁਲ ਖੰਡੇ ਤਾਰ ਪੀਓ ਪਹੁਲ ਖੰਡੇ ਤਾਰ ਪੀਓ ਪਹੁਲ ਖੰਡੇ ਤਾਰ ਪੀਓ ਪਹੁਲ ਖੰਡੇ ਤਾਰ ਮਾਰਗ ਪੰਥ ਦਿਖਾਇਆ ਮਾਰਗ ਪੰਥ ਦਿਖਾਇਆ ਮਾਰਗ ਪੰਥ ਦਿਖਾਇਆ ਪੀਓ ਪਹੁਲ ਖੰਡੇ ਤਾਰ ਹੋਏ ਜਨਮ ਸੋਹਿਲਾ ਤਾਰ ਹੋਏ ਜਨਮ ਸੋਹਿਲਾ ਪਹਲ ਖੰਡੇ ਤਾਰ ਹੋਏ ਜਨਮ ਸੋਹਿਲਾ ਪਹਲ ਖੰਡੇ ਤਾਰ ਹੋਏ ਜਨਮ ਸੋਹਿਲਾ ਬਾਬਾ ਗੋਬਿੰਦ ਸਿੰਘ ਬਾਬਾ ਗੋਬਿੰਦ ਸਿੰਘ ਆਪੇ ਗੁਰ ਚੇਲਾ ਆਪੇ ਗੁਰ ਚੇਲਾ ਆਪੇ ਗੁਰ ਚੇਲਾ ਆਪੇ ਗੁਰ ਚੇਲਾ ਗੁਰ ਸ਼ਰਣੀ ਆਏ ਗੁਰ ਸ਼ਰਣੀ ਆਏ ਗੁਰ ਸ਼ਰਣੀ ਆਏ ਗੁਰ ਸ਼ਰਣੀ ਆਏ ਤਨ ਤਨ ਵਡ ਭਾਗ ਗੁਰ ਸ਼ਰਣੀ ਆਏ ਤਨ ਤਨ ਵਡ ਭਾਗ ਗੁਰ ਸ਼ਰਣੀ ਆਏ ਤਨ ਰਾਮ ਮੈਂ ਹਰ ਹਰ ਨਾਮ ਮਨ ਪਾਇਆ ਰਾਮ ਮੈਂ ਹਰ ਹਰ ਨਾਮ ਮਨ ਪਾਇਆ ਵਾਹਿਗੁਰੂ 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 ਗੁਰੂ ਵਾਹਿਗੁਰੂ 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 ਰਾਮ ਮੈਂ ਹਰ ਹਰ ਨਾਮ ਮਨ ਪਾਇਆ ਰਾਮ ਮੈਂ ਹਰ ਹਰ ਨਾਮ ਮਨ ਪਾਇਆ ਮੈਂ ਹਰ ਬਿਨ ਅਵਰ ਨਾ ਕੋਈ ਬੇਲੀ ਮੈਂ ਹਰ ਬਿਨ ਅਵਰ ਨਾ ਕੋਈ ਬੇਲੀ ਮੇਰਾ ਪਿਤਾ ਮਾਤਾ ਹਰ ਸਿਖਾਇਆ ਮੇਰਾ ਪਿਤਾ ਮਾਤਾ ਹਰ ਸਿਖਾਇਆ ਤਨ ਤਨ ਵਡ ਭਾਗ ਸ਼ਰਣੀ ਆਏ ਗੁਰ ਸ਼ਰਣੀ ਆਏ ਤਨ ਤਨ ਵਡ ਭਾਗ ਤਨ ਤਨ ਵਡ ਭਾਗ ਮੇਰੇ ਇੱਕ
एक खिन प्राण ना रहे बिन प्रीतम मेरे एक खिन प्राण ना रहे बिन प्रीतम अपने प्यारे बिन एक खिन रह ना सको अपने प्यारे बिन एक खिन अपने प्यारे बिन अपने प्यारे बिन एक खिन रह ना सको प्यारे बिन एक खिन रह ना सको धन गुरु गोविंद सिंह साहेब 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 मेरे एक खिन प्राण ना रहे बिन प्रीतम खिन प्राण ना रहे बिन प्रीतम बिन देखे मरे मेरी माया बिन देखे मरे मेरी माया तन तन वड पाग तन तन वड पाग तन तन वड पाग तन तन वड पाग गुर शरणी आए गुर शरणी आए तन तन वड पाग आवर ना कोई ओ जी सूजै बूजै मैं आवर ना कोई सूजै बूजै मैं आवर ना कोई ओ जी सूजै बूजै मैं आवर ना कोई सूजै बूजै मन हर जप जपो जपाया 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 जपो जपाया जपो जपाया जपो हर जप जपो जब जपाया जब जपाया जब जपाया जब जपाया जब जपाया वाहेगुरु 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 मैं अवर न कोई ओ जीसू जैबूज मैं अवर न कोई सूजै बूजै मन हर जप जपो जपाया मन हर जप जपो जपाया नाम हीन फिर ऐसे नकटे नाम हीन फिर ऐसे नकटे गुर नहीं कोई सतगुर बाजो गुर नहीं कोई सतगुर बाजो गुर नहीं कोई सतगुर बाजो गुर नहीं कोई गुरे का है नाम बुरान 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 बिन सतगुर पेटे नाम पाया ना जाए नाम ही
ਦੀਨ ਫਿਰੈ ਸੇ ਨਕ ਟੇ ਨਾਮ ਹੀਨ ਫਿਰੈ ਸੇ ਨਕ ਟੇ ਜਿਨ ਕਸ ਕਸ ਨੱਕ ਵਡਾਇਆ ਕਸ ਕਸ ਨੱਕ ਵਡਾਇਆ ਤਿੰਨ ਕਸ ਕਸ ਨੱਕ ਵਡਾਇਆ ਤਿੰਨ ਕਸ ਕਸ ਨੱਕ ਵਡਾਇਆ ਤਨ ਤਨ ਵੱਡ ਭਾਗ ਤਨ ਤਨ ਵੱਡ ਭਾਗ ਤਨ ਵੱਡ ਭਾਗ ਤਨ ਤਨ ਵੱਡ ਭਾਗ ਸ਼ਰਣੀ ਆਏ ਗੁਰ ਸ਼ਰਣੀ ਆਏ ਤਨ ਤਨ ਵਡ ਭਾਗ ਤਨ ਵਡ ਭਾਗ ਮੋਕੋ ਜਗ ਜੀਵਨ ਜੀਵਾਲ ਲੈ ਸਵਾਮੀ ਮੋਕੋ ਜਗ ਜੀਵਨ ਜੀਵਾਲੇ ਸਵਾਮੀ ਰਿਤ ਅੰਤਰ ਨਾਮ ਵਸਾਇਆ ਰਿਤ ਅੰਤਰ ਨਾਮ ਵਸਾਇਆ ਅੰਤਰ ਨਾਮ ਵਸਾਇਆ ਰਿਤ ਅੰਤਰ ਨਾਮ ਵਸਾਇਆ ਨਾਨਕ ਗੁਰੂ ਗੁਰੂ ਹੈ ਪੂਰਾ ਨਾਨਕ ਗੁਰੂ ਹੈ ਪੂਰਾ ਗੁਰੂ ਹੈ ਪੂਰਾ ਗੁਰੂ ਗੁਰੂ ਹੈ ਨਾਨਕ ਗੁਰੂ ਹੈ ਪੂਰਾ ਗੁਰੂ ਗੁਰੂ ਹੈ ਪੂਰਾ ਉਹ ਮਿਲ ਸਤ ਗੁਰ ਨਾਮ ਤੇ ਆਇਆ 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 ਮਿਲ ਗੁਰ ਨਾਮ ਤੇ ਆਇਆ ਮਿਲ ਮਿਲ ਸਤ ਗੁਰ ਨਾਮ ਤੇ ਆਇਆ ਮਿਲ ਸਤ ਗੁਰ ਨਾਮ ਤੇ ਆਇਆ ਵਾਹਿਗੁਰੂ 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 ਤਨ ਵੱਡ ਭਾਗ ਤਨ ਤਨ ਵੱਡ ਭਾਗ ਗੁਰ ਸ਼ਰਣੀ ਆਏ ਤਨ ਤਨ ਵੱਡ ਭਾਗ ਇਹ ਗੁਰ ਸ਼ਰਣੀ ਆਏ ਤਨ ਤਨ ਵੱਡ ਭਾਗ ਸਤਿਗੁਰ ਦਰਸ਼ਨ ਪਾਇਆ ਮਿਲ ਸਤਿਗੁਰ ਦਰਸ਼ਨ ਪਾਇਆ ਗੁਰ ਪਰਮੇਸ਼ਰ ਜਾਣ ਸ਼ਰਣੀ ਆਇਆ ਸ਼ਰਣੀ ਆਇਆ ਇਹ ਗੁਰ ਪਰਮੇਸ਼ਰ ਜਾਣ ਸ਼ਰਣੀ ਆਇਆ ਸ਼ਰਣੀ ਆਇਆ ਗੁਰ ਪਰਮੇਸ਼ਰ ਜਾਣ ਜਾਣ ਗੁਰ ਪਰਮੇਸ਼ਰ ਜਾਣ ਇਹ ਗੁਰ ਪਰਮੇਸ਼ਰ ਜਾਣ ਸ਼ਰਣੀ ਆਇਆ ਸ਼ਰਣੀ ਆਇਆ ਗੁਰ ਪਰਮੇਸ਼ਰ ਜਾਣ ਸ਼ਰਣੀ ਆਇਆ ਇਹ ਗੁਰਚਰਨੀ ਚਿਤ ਲਾਏ ਗੁਰਚਰਨੀ ਚਿਤ ਲਾਏ ਨਾਚਨੀ ਚਿਤ ਲਾਏ ਗੁਰਚਰਨੀ ਚਿਤ ਲਾਏ ਨਾ ਚੱਲੇ ਚਲਾਇਆ ਨਾ ਚੱਲੇ ਚਲਾਇਆ ਚਲੇ ਚਲਾਇਆ ਨਾ ਚਲੇ ਚਲਾਇਆ ਗੁਰਚਰਨੀ ਚਿਤ ਲਾਏ ਲਾ ਗੁਰਚਰਨੀ ਚਿਤ ਲਾਏ ਗੁਰਚਰਨੀ ਚਿਤ ਲਾਏ ਗੁਰਚਰਨੀ ਚਿਤ ਲਾਏ ਗੁਰਚਰਨੀ ਚਿਤ ਲਾਏ ਨਾ ਚਲੇ ਚਲਾਇਆ ਨਾ ਚਲੇ ਚਲਾਇਆ ਗੁਰਚਰਨੀ ਚਿਤ ਲਾਏ ਨਾ ਚਲਾਇਆ ਨਾ ਚਲੇ ਚਲਾਇਆ ਗੁਰਮਤ ਨੇ ਚਲ ਹੋਏ
हुरमत में चल होए निज पद पाया ओ निज पद पाया हुरमत में चल होए निज पद पाया निज पद पाया गुरमुख कार कमाए पाणा पाया पाणा पाया गुरमुख कार कमाए पाणा पाया धन गुरु तेग बहादुर साहेब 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 पाणा पाया पाणा पाया पाणा पाया पाणा पाया गुरमुख कार कमाए पाणा पाया गुरमुख आप गवाए सच समाया गुरमुख कार कमाए सच समाया गुरमुख कार कमाए वाहिगुरु गुरमुख आप गवाए सच समाया गुरमुख आप गवाए सच समाया ए सफल जन्म जग आए जगत तराया सफल जन्म जग आए जगत तराया जगत तराया बहादुर साहेब धन गुरु तेग बहादुर साहेब धन गुरु तेग बहादुर साहेब धन गुरु तेग बहादुर साहेब जगत तराया जगत तराया जगत तराया धर्म हेत साका जिनकी धर्म हेत साका जिनकी शीश दिया पर सिर न दिया सिर न दिया साधन हेत इति जिन करी साधन हेत इति जिन करी शीश दिया पर सीना उचरी शीश दिया पर सीना उचरी सफल जन्म जग आए जगत तराया सफल जन्म जग आए जगत तराया जगत तराया जगत तराया जगत तराया जगत तराया गुरु परमेश्वर जान शरणी आया जान शरणी आया गुरु परमेश्वर जान जान शरणी आया शरणी आया तन तन वड भाग तन तन वड भाग तन तन वड भाग गुर शरणी आए तन वड भाग गुर शरणी आए तन वड भाग मुरीदा पिरहड़ी सुख सतगुर शरणी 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 सतगुर शरणी सुख सतगुर शरणी मुरीदा पिरहड़ी सुख सतगुर शरणी पीर मुरीदा पिरहड़ी सुख सतगुर शरणी त्रिग सिर जो गुर नानवें त्रिग सिर जो गुर नानवें गुर लगे न चरणी त्रिग सिर जो गुर नानवें गुर लगे न चरणी त्रिग सिर जो गुर नानवें गुर लगे न चरणी त्रिग सिर जो गुर नानवें गुर लगे न चरणी त्रिग लोयन गुर दर्श बिन देखे पार तरणी त्रिग लोयन गुर दर्श बिन त्रिग सरवण उपदेश बिन सुन सुरत न करनी त्रिग सरवण उपदेश बिन सुन सुरत न करनी त्रिग
ਜੇ ਵਾਹਿਗੁਰ ਸ਼ਬਦ ਵੇਣ ਤ੍ਰਿਗ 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 ਜੇ ਵਾਹਿਗੁਰ ਸ਼ਬਦ ਵੇਣ ਹੋਰ ਮੰਤਰ ਸਿਮਰਨੀ ਵਾਹਿਗੁਰ ਸ਼ਬਦ ਵੇਣ ਹੋਰ ਮੰਤਰ ਸਿਮਰਨੀ ਬਿਨ ਸੇਵਾ ਤ੍ਰਿਗ ਹੱਥ ਪੈਰ ਬਿਨ ਸੇਵਾ ਤ੍ਰਿਗ ਹੱਥ ਪੈਰ ਹੋਰ ਨਿਫਲ ਕਰਨੀ